लेकिन हुण आ वाला जिहड़ा फेज चल रहा है इस दे विच मैं कह सकदी हां कि डेमोक्रेसी दे नाम दी कोई चीज़ है नहीं। हुण इह जिहड़ा किसान अंदोलन चल रहा है इन्हां ने जे अपनियां मंगां रखियां ने कि इह साडे विरुद्ध जांदा है, नाले इह कहिंदे ने कि जिहड़ी चीज़ सानूं चाहीदी नहीं है उह तुसीं साडे ते थोप क्यों रहे हो। केंद्र सरकार दे विरुद्ध आवाज उठाउण दा मतलब है कि तुसी देश द्रोही, तुसी किसी भी गल दा विरोध करोगे तां तुहानूं बरत कर लिया जाऊगा, तुहाडी जबान नूं बंद करवाने की कोशिश की जाती है। तीजा है उह तां असीं सलाहां देण नूं बहुत हैगे हाँ कि असीं आ कर दांगे आ कर दांगे आ कर दांगे, लेकिन इह कौण करेगा? असली सवाल इह है। मुद्दा इस वेले यह है कि यह किसान अपनियां जानां किसे कंक्रीट काज वास्ते वार रहे ने, है ना, चाहे कारण कोई भी होए, लेकिन मौतां हो रहियां हन, इसनूं डिनाई नहीं कीता जा सकता। लेकिन इस बारे कोई किसे पासिओं कोई सुचेत इहदे बारे कोई कोई कंसर्न जिहड़ा है उह सानूं नहीं मिल रहा, तो इस करके फिर मैं सोचिया कि इहदे बारे लिखना चाहिए। जी, और लिखन तो बाद ही साडा नजरिया भी बदलिया, दिल भी कीता सी कि गल जरूर करनी चाहिए है, तुहानू अज असीं रूबरू करवा रहे हां बाकी दर्शकां दे। तुसीं कीवें देखोगे उन्हां सारे परिवारां नूं जो कि अपने परिवारिक मैंबर नूं खो चुके ने, ते उस तो बाद उह कीवें दी जिंदगी जीण कि उह पॉजिटिविटी दे नाल सकारात्मक पहलू देखण अजिहे मौके दे विच? देखो, आपां नूं सारिआं नूं पता है आपां समाजिक प्राणी आ, दिमागी तौर ते आपां थोड़े जिहे अलर्ट भी हैगे आ। जिहड़ा आम सधारण बंदा है उह इह महसूस कर सकदा है, जे तुसीं महसूस करो इस गल नूं, चुप करके बैठ के ध्यान नाल सोचो, जदों किसी परिवार दे विच किसी मैंबर दी मौत हो जांदी है तां उस घर दा वातावरण किस तरह दा होएगा, और खास तौर ते जदों किसी कमाऊ जी दी, चाहे वह बीबी है चाहे मेल मैंबर है, किसान है नौजवान है चाहे वह बुजुर्ग है चाहे वह बीबी है, है ना, जदों भी किसी कमाऊ मैंबर दी मौत हो जाए तो उस घर का हुलिया वातावरण किवें दा होएगा, असी यह असी इमेजिन भी नहीं कर सकते कि वह किस तरह के हालात चो लंघते हैं। तो इस गल नूं जहन दे विच रखते हुए कि उस घर का माहौल किस तरह का है, तो ये बारे सानू सोचन दे मजबूर होना पैंदा है। ओ असी ये देखते हाँ कि कई बारी इस तरह हुंदा है कि एकदम मानसिक तवाजन संतुलन च नहीं रहिंदा कि हुण होएगा की, एकदम जिवें बेयकीनी जिहा वाला माहौल आ जाता है कि हुण असी की करांगे, किवें करना चाहीदा है। लेकिन कई सुलझे हुए परिवार हुंदे ने, जां असी कह लो भी संयुक्त परिवार दे विच रहिंदे ने, बजुर्ग भी कोल रह रहे ने, बच्चे भी कोल रह रहे ने, न्यूकलीयर फैमिली दी संयुक्त परिवार विच रह रहे ने, उत्थे थोड़ा बहुत गलबात नाल ढारस मिल जांदा है, लेकिन ओ बाद दे विच मिलदा है, इमीजिएटली सानू दुख तां हुंदा ही है, है ना। ते जदों इस तरह की मौत हो जाती है तो उस दे विच इहनू कारण भावें कोई भी होए, उस दे विच सानू उस परिवार नू संभालण की जरूरत है। ਉਹ ਸੰਭਾਲ ਉਸ ਪਰਿਵਾਰ ਨੂੰ ਕਿਵੇਂ ਸਾਂਭਿਆ ਜਾਏ, ਕੌਣ ਸਾਂਭੇਗਾ, ਇਹਦੇ ਦੀ ਆਪਾਂ ਬਾਅਦ 'ਚ ਗੱਲ ਕਰਾਂਗੇ। ਪਹਿਲੀ ਗੱਲ ਇਹ ਹੈ ਕਿ ਇਮੀਡੀਏਟਲੀ ਉਸਨੂੰ ਕਿਵੇਂ ਸਾਂਭਿਆ ਜਾਏ। ਪਹਿਲੀ ਗੱਲ ਇਹ ਹੈ ਕਿ ਉਸਦਾ ਮੈਨ ਪਾਵਰ ਚਲੀ ਗਈ, ਜੇ ਮਤਲਬ ਕਿ ਕਮਾਊ ਜਿਹੜਾ ਹੈ ਕਮਾਊ ਜੀ ਕਿਸਾਨ ਘਰ ਦੇ ਵਿੱਚੋਂ ਚਲਿਆ ਗਿਆ। ਦੂਸਰੀ ਇਹ ਹੋ ਸਕਦੀ ਹੈ ਕਿ ਉਸਨੂੰ ਮਾਇਕ ਸਹਾਇਤਾ ਦੀ ਜ਼ਰੂਰਤ ਹੋ ਸਕਦੀ ਹੈ। ਤੇ ਤੀਸਰਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਹੈ ਕਿ ਸਾਈਕੋਲੋਜੀਕਲੀ मानसिक जदों संतुलन खराब हुंदा है उन्हूं साइकोलॉजिकली बहुत ज्यादा वह प्रभावित हुंदा है। ते इस करके साड़ी यह नैतिक जिम्मेवारी बन जाती है, समाजिक जिम्मेवारी बन जाती है कि उस परिवार नूं सहारा दिता जाए। हुण यह सहारा असीं किस तरह दे सकते हैं? दो तरह असीं दे सकते हैं कि एक तां असीं परिवार पहलां आइडेंटिफाई करांगे कि खास इस परिवार को माइक पहला आप माइक सहायता दी लैंदे हां, वित्तीय सहायता दी गल करते हैं जी, तो असीं यह देखांगे कि इसनों वाकया ही माइक सहायता की जरूरत है कि नहीं है इमीजिएटली। जे तो उसनों जरूरत है
ਤਾਂ ਅਸੀਂ ਉਹਨੂੰ ਹੋਰ ਤਰ੍ਹਾਂ ਅਪਰੋਚ ਕਰਾਂਗੇ। ਜੇ ਉਹਨੂੰ ਜ਼ਰੂਰਤ ਨਹੀਂ ਹੈ, ਉਹ ਆਪਣੇ ਪੈਰਾਂ ਤੇ ਆਪ ਖੜਾ ਹੋਣ ਦੇ ਕਾਬਲ ਹੈ, ਤਾਂ ਉਸਨੂੰ ਪਹਿਲਾ ਸਾਡਾ ਸਟੈਪ ਇਹ ਹੋਏਗਾ ਕਿ ਉਸ ਨੂੰ ਦਿਲਾਸਾ ਦਿੱਤਾ ਜਾਏ ਕਿ ਤੇਰਾ ਭਾਈਚਾਰਾ ਹੈ ਪਿੰਡ ਦੇ ਵਿੱਚ, ਤੇਰੇ ਨਾਲ ਅਸੀਂ ਹੈਗੇ ਹਾਂ, ਖੜੇ ਹਾਂ, ਲੇਕਿਨ ਟੈਂਪਰੈਰਲੀ ਜੇ ਕੋਈ ਡਿਸਟਰਬੈਂਸ, ਕੋਈ ਡਾਵਾਂਡੋਲ ਸਥਿਤੀ ਹੋਈ ਹੈ ਤਾਂ ਇਸ ਨੂੰ ਅਸੀਂ ਸੁਲਝਾ ਸਕਦੇ ਹਾਂ। ਫਰਜ਼ ਕਰੋ ਕਿ ਇੱਕ ਜਣਾ ਪਰਿਵਾਰ ਚੋਂ ਚਲਿਆ ਗਿਆ ਤਾਂ ਬਾਕੀ ਦੇ ਜਿਹੜੇ ਜੀ ਨੇ ਉਹਨਾਂ ਨੇ ਹੋ ਸਕਦਾ ਕੋਈ ਟ੍ਰੇਨਿੰਗ ਲਈ ਹੋਏ, ਜਾਂ ਉਹਦੀ ਜਿਹੜੀ ਫਰਜ਼ ਕਰੋ ਮੇਲ ਮੈਂਬਰ ਚਲਿਆ ਗਿਆ, ਉਹਦੀ ਜਿਹੜੀ ਵਾਈਫ ਪਿੱਛੇ ਰਹਿ ਗਈ, ਤਾਂ ਹੋ ਸਕਦਾ ਉਹਨੂੰ ਕੋਈ ਟ੍ਰੇਨਿੰਗ ਲਈ ਹੋਏ, ਜਾਂ ਉਹਨੂੰ ਕੋਈ ਟ੍ਰੇਨਿੰਗ ਇਮੀਡੀਏਟਲੀ ਦਿੱਤੀ ਜਾ ਸਕਦੀ ਹੈ ਕਿ ਤੂੰ ਘਰ ਦਾ ਗੁਜ਼ਾਰਾ ਇਸ ਤਰ੍ਹਾਂ ਚਲਾ ਸਕਦੀ ਹੈ, ਤੇ ਇਸ ਕਰਕੇ ਉਹਦਾ ਮਾਨਸਿਕ ਸੰਤੁਲਨ, ਮਾਨਸਿਕ ਤਵਾਜ਼ਨ ਨੂੰ ਮੁੜ ਕੇ ਲਿਆਉਣਾ ਸਾਡਾ ਪਹਿਲਾ ਕੰਮ ਹੈ। ਤੇ ਦੂਸਰਾ ਇਹ ਹੋਏਗਾ ਕਿ ਜੇ ਤੁਹਾਨੂੰ ਮਾਈਕ ਸਹਾਇਤਾ ਦੀ ਨਹੀਂ ਵੀ ਲੋੜ ਹੈ, ਜਾਂ ਜੇ ਜ਼ਰੂਰਤ ਪਏਗੀ ਤਾਂ ਤੁਹਾਨੂੰ ਅਸੀਂ ਕਰ ਸਕਦੇ ਹਾਂ। ਤੇ ਦੂਸਰੇ ਪਾਸੇ ਦੂਸਰੇ ਤਰ੍ਹਾਂ ਦੇ ਪਰਿਵਾਰ ਇਹ ਹੋਣਗੇ ਜਿਨ੍ਹਾਂ ਨੂੰ ਕਿ ਉਹ ਮਾਲੀ ਤੌਰ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹ ਇਕਦਮ ਉਹਨਾਂ ਦਾ ਜਿਹੜਾ ਬਜਟ ਹੈ ਉਹ ਹਿੱਲ ਜਾਂਦਾ ਹੈ, ਤਾਂ ਉਹਨਾਂ ਨੂੰ ਸਾਡੀ ਜਿਹੜੀ ਹੈ ਸਹਾਇਤਾ ਦੇਣੀ ਬਣਦੀ ਹੈ। ਜਿਸ ਤਰ੍ਹਾਂ ਕਿ ਉਹਦਾ ਕੋਈ ਡੰਗਰ ਵੱਛਾ ਹੀ ਹੈ ਨਹੀਂ, ਜਾਂ ਫਿਰ ਜੇ ਇੱਕ ਡੰਗਰ ਹੈ ਉਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਨਹੀਂ ਹੋਣਾ, ਪਰਿਵਾਰ ਦੇ ਜੀ ਜ਼ਿਆਦਾ ਨੇ ਤੇ ਇੱਕ ਡੰਗਰ ਤੋਂ ਕਿਵੇਂ ਕਰਨਗੇ, ਖੇਤੀਬਾੜੀ ਕੌਣ ਕਰੇਗਾ, ਹੈ ਨਾ। ਤੋ ਇਸ ਤਰ੍ਹਾਂ ਇਹ ਹੁੰਦਾ ਹੈ ਕਿ ਜਾਂ ਤਾਂ ਉਸਨੂੰ ਡੰਗਰ ਵੱਛਾ ਲੈ ਕੇ ਕੋਈ ਸਹਾਇਤਾ ਦਿੱਤੀ ਜਾਏ, ਜਾਂ ਫਿਰ ਕਈ ਵਾਰੀ ਕਮਰਾ ਵਗੈਰਾ ਨਹੀਂ ਹੁੰਦਾ, ਘਰ ਦੀ ਹਾਲਤ ਨਹੀਂ ਬਹੁਤ ਮਾੜੀ ਹੁੰਦੀ ਹੈ, ਹੁਣ ਕੋਈ ਕਮਰਾ ਕੁਮਰਾ ਪਾ ਕੇ ਦਿੱਤਾ ਜਾ ਸਕਦਾ ਹੈ, ਬੇਸਿਕ ਜਿਵੇਂ ਹੋ ਗਿਆ ਇੱਕ ਰਸੋਈ ਪਾਤੀ, ਇੱਕ ਬਾਥਰੂਮ ਪਾਤਾ, ਹੈ ਨਾ, ਦੋ ਬਦਲਾ ਜਿਹਾ ਜਿਵੇਂ ਛੋਟਾ ਜਿਹਾ ਘਰ ਹੁੰਦਾ ਹੈ ਉਹ ਪਾ ਕੇ ਦਿੱਤਾ ਜਾ ਸਕਦਾ ਹੈ। ਜਾਂ ਫਿਰ ਸਭ ਤੋਂ ਵੱਡੀ ਗੱਲ ਜਿਹੜੀ ਆਉਂਦੀ ਹੈ ਕਿ ਬੱਚਿਆਂ ਦਾ, ਬੱਚਿਆਂ ਦੀ ਪੜ੍ਹਾਈ ਵਿੱਚ ਰੁੜ ਜਾਂਦੀ ਹੈ, ਔਰ ਕਈ ਇਹ ਕਹਿ ਦਿੰਦੇ ਆ ਕਿ ਹੁਣ ਕਮਾਉਣ ਵਾਲਾ ਤਾਂ ਤੁਰ ਗਿਆ ਤੇ ਹੁਣ ਇਹਨਾਂ ਨੇ ਪੜ੍ਹ ਕੇ ਕੀ ਕਰਨਾ, ਉਹਨਾਂ ਦੀ ਜਿਹੜੀ ਪੜ੍ਹਾਈ ਲਿਖਾਈ ਉਹ ਵਿੱਚੇ ਛੁੱਟ ਜਾਂਦੀ ਹੈ, ਉਹਨਾਂ ਨੂੰ ਖੇਤੀਬਾੜੀ ਚ ਲਾ ਲਿਆ ਜਾਂਦਾ ਹੈ। ਅਸੀਂ ਇਹ ਕਰ ਸਕਦੇ ਹਾਂ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਸ ਨੂੰ ਸੁਨਿਸ਼ਚਿਤ ਕੀਤਾ ਜਾਏ ਕਿ ਇਹ ਕੰਟੀਨਿਊ ਇਸ ਨੂੰ ਰੱਖੋ, ਇਹਨਾਂ ਨੂੰ ਤੁਹਾਨੂੰ ਅਸੀਂ ਮਾਈਕ ਸਹਾਇਤਾ ਦੇ ਕੇ ਤੇ ਜਿੱਥੋਂ ਤੱਕ ਇਹ ਬੱਚੇ ਪੜ੍ਹਨਾ ਚਾਹੁੰਦੇ ਨੇ ਤੇ ਉਹ ਪੜ੍ਹਾਇਆ ਜਾ ਸਕਦਾ ਹੈ ਨਾ। ਤੋ ਇਹ ਇੱਕ ਕਾਰਜ ਹਨ ਜਿਹਦੇ ਨਾਲ ਕਿ ਅਸੀਂ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ। ਪਰ ਇੱਕ ਹੀ ਸਵਾਲ ਖੜਾ ਹੋ ਜਾਂਦਾ ਹੈ ਕਿ ਆਖਿਰਕਾਰ ਇਹ ਸਾਰੀ ਸਹਾਇਤਾ ਕਰੇ ਕੌਣ? ਜੇ ਮੰਨ ਲਿਆ ਜਾਵੇ, ਫਰਜ਼ ਕੀਤਾ ਜਾਵੇ ਇੱਕ ਪਿੰਡ ਦੇ ਵਿੱਚ ਦੋ ਵਿਅਕਤੀ ਨੇ, ਇੱਕ ਪਰਿਵਾਰ ਦੀ ਮਦਦ ਹੋ ਜਾਵੇਗੀ, ਦੂਸਰੇ ਦੀ ਨਹੀਂ, ਤੀਸਰੇ ਦੀ, ਚੌਥੇ ਦੀ, ਇਹ ਕਿਵੇਂ ਹੋ ਪਾਏਗਾ? ਹਾਂ, ਇਹ ਬੜਾ ਅੱਛਾ ਸਵਾਲ ਹੈ ਵੈਸੇ ਕਿ ਸਹਾਇਤਾ ਤਾਂ ਕਰਨੀ ਚਾਹੁੰਦੇ ਹਾਂ, ਅਸੀਂ ਸਾਰੇ ਕੰਸਰਨਡ ਫੀਲ ਕਰਦੇ ਹਾਂ, ਲੇਕਿਨ ਸਹਾਇਤਾ ਕੌਣ ਕਰੇਗਾ, ਕਿਵੇਂ ਕੀਤੀ ਜਾਏ? ਉਹ ਤਾਂ ਅਸੀਂ ਸਲਾਹਾਂ ਦੇਣ ਨੂੰ ਬਹੁਤ ਹੈਗੇ ਹਾਂ ਕਿ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਆਹ ਕਰ ਦਾਂਗੇ, ਲੇਕਿਨ ਇਹ ਕੌਣ ਕਰੇਗਾ? ਅਸਲੀ ਸਵਾਲ ਇਹ ਹੈ ਕਿ ਹੁਣ ਅਸੀਂ ਸਰਕਾਰ ਤੇ ਜ਼ਿੰਮੇਵਾਰੀ ਸਿੱਟ ਸਕਦੇ ਹਾਂ ਕਿ ਸਰਕਾਰ ਜਿਸ ਤਰ੍ਹਾਂ ਬਾਕੀਆਂ ਦਾ ਕੋਈ ਸੜਕ ਹਾਦਸੇ ਵਿੱਚ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਇੰਨਾ ਮੁਆਵਜ਼ਾ ਦਿੱਤਾ ਜਾਏਗਾ, ਜਾਂ ਜਿਹੜੇ ਵੀ ਵਹੀਕਲ ਚ ਇਨਵੋਲਵ ਸੀਗੇ ਤਾਂ ਉਹਨਾਂ ਨੂੰ ਕਿਸੇ ਨੂੰ ਜੁਰਮਾਨਾ ਕਰਤਾ ਜਾਂ ਕਿਸੇ ਨੂੰ ਕਹਿਤਾ ਵੀ ਤੂੰ ਇਹਦੀ ਭਰਪਾਈ ਕਰ, ਹੈ ਨਾ। ਉਹ ਹੁਣ ਅਸੀਂ ਇੱਥੇ ਸਰਕਾਰ ਉੱਪਰ ਨਹੀਂ ਛੱਡ ਸਕਦੇ, ਜਾਂ ਵੀ ਸਰਕਾਰ ਇਹਨਾਂ ਕਿਸਾਨਾਂ ਦੀ ਦੇਖਭਾਲ ਕਰੇਗੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਾਂਭੇਗੀ। ਇਹ ਨੋਮੀਨਲ ਜਿਹਾ ਹੁਣ ਇਸ ਵੇਲੇ ਜਥੇਬੰਦੀਆਂ ਨੇ ਅਰੇਂਜ ਕੀਤਾ ਸੀਗਾ ਵੀ ਇਹਦੇ ਪਰਿਵਾਰ ਨੂੰ ਤੁਸੀਂ 1-2 ਲੱਖ ਦੇ ਦਿਓ, ਮੁਆਵਜ਼ਾ ਦੇ ਦਿਓ, ਤੇ ਬਸ ਇਹਦੇ ਨਾਲ ਪਰਿਵਾਰ ਸਾਂਭਿਆ ਜਾਏਗਾ, ਇਹ ਨਹੀਂ ਅਸੀਂ ਕਹਿ ਸਕਦੇ। ਸੋ ਫਿਰ ਕਿਹਦੇ ਤੇ ਅਸੀਂ ਡੋਰੀ ਰੱਖੀਏ? ਹੁਣ ਮਾਰਕੀਟ ਦੇ ਵਿੱਚ ਕਈ ਹੈਗੀਆਂ ਨੇ NGOs ਵੀ ਚੱਲ ਰਹੀਆਂ ਨੇ, ਸਮਾਜਿਕ ਸਵੈ ਸੇਵੀ ਸੰਸਥਾਵਾਂ ਚੱਲ ਰਹੀਆਂ ਨੇ, ਜਾਂ ਫਿਰ ਬਾਹਰੋਂ ਵੀ ਕੁਛ NRIs ਹਨ, ਉਹ ਵੀ ਕਿਸਾਨ ਅੰਦੋਲਨ ਨਾਲ ਸਿੱਧੇ ਤੌਰ ਤੇ, ਜਿਵੇਂ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਹੈ, ਭਾਰਤੀ ਭਾਈਚਾਰਾ ਹੈ, ਉਹ ਬੜਾ ਕੰਸਰਨ ਫੀਲ ਕਰਦਾ ਹੈ ਕਿ ਇੱਥੇ ਅੰਦੋਲਨ ਹੋ ਰਿਹਾ, ਉਹਦਾ ਕਾਰਨ ਕੀ ਹੈ ਕੀ ਹੈ, ਉਹ ਵੀ ਕੁਛ ਸਹਾਇਤਾ ਦੇਣ ਲਈ ਅੱਗੇ ਆ ਰਹੇ ਹਨ। ਤੇ ਕੁਛ ਇੱਕ ਸੰਸਥਾਵਾਂ ਹੈਗੀਆਂ ਨੇ, ਮੈਨੂੰ ਉਹਨਾਂ ਦੇ ਨਾਮ ਵੀ ਪਤਾ ਨੇ ਕਈਆਂ ਦੇ, ਤੇ ਮੈਂ ਉਹ ਆਪਣੇ ਆਰਟੀਕਲ ਚ ਵੀ ਮੈਂਸ਼ਨ ਕੀਤੇ ਨੇ, ਤੇ ਉਹ ਸੰਸਥਾਵਾਂ ਕੁਛ ਇਹਨਾਂ ਦੇ ਲਈ ਕੰਮ ਕਰ ਵੀ ਰਹੀਆਂ ਨੇ ਕਿ ਉਹ ਪਹਿਲਾਂ ਕਰਦੇ ਨੇ ਕਿ ਉਹਨਾਂ ਦਾ ਮੈਥਡ ਇਹ ਹੈ, ਪਰਿਵਾਰ ਆਈਡੈਂਟੀਫਾਈ ਕਰਦੇ ਨੇ ਕਿ ਟੋਟਲ ਇੱਕ ਪਿੰਡ ਦੇ ਵਿੱਚ ਕਿੰਨੇ ਪਰਿਵਾਰ ਨੇ, ਤੇ ਉਹ ਆਈਡੈਂਟੀਫਾਈ ਕਰਦੇ ਨੇ ਕਿ ਕਿਹਨਾਂ ਕਿਹਨਾਂ ਪਰਿਵਾਰਾਂ ਨੂੰ ਵਿੱਤੀ ਮਾਈਕ ਸਹਾਇਤਾ ਦੀ ਜ਼ਰੂਰਤ ਹੈ, ਕਿਹਨਾਂ ਨੂੰ ਅਸੀਂ 1-time ਸਹਾਇਤਾ ਦੇਣੀ ਹੈ, ਕਿਹਨਾਂ ਨੂੰ ਕਿਸ ਤਰ੍ਹਾਂ ਦੀ ਸਹਾਇਤਾ ਦੇਣੀ ਹੈ, ਉਹ ਆਈਡੈਂਟੀਫਾਈ ਕਰਦੇ ਨੇ ਤੇ ਫਿਰ ਉਹ ਗਰੁੱਪ ਬਣਾ ਕੇ ਤੇ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਦੇ ਨੇ ਤੇ ਉਹ ਸਹਾਇਤਾ ਦਿੰਦੇ ਨੇ। ਲੇਕਿਨ ਇੱਥੇ ਇੱਕ ਕੁਐਸਚਨ ਖੜਾ ਹੋ ਜਾਂਦਾ ਹੈ ਕਿ ਕੀ ਹੁਣ ਅਸੀਂ ਜੇ ਸਰਕਾਰਾਂ ਤੇ ਤਾਂ ਨਹੀਂ ਡਿਪੈਂਡ ਕਰ ਸਕਦੇ, ਕੀ 100% ਅਸੀਂ ਇਹਨਾਂ NGOs ਦੇ ਉੱਤੇ ਵੀ ਡਿਪੈਂਡ ਕਰ ਸਕਦੇ ਹਾਂ ਫਾਰ ਐਵਰ, ਹੈ ਨਾ। ਉਹ ਜਿਹੜੀਆਂ ਨੇ NGOs ਨੇ, ਉਹ ਜ਼ਰੂਰੀ ਨਹੀਂ ਹੈ ਕਿ ਉਹ ਥਰੂ ਆਊਟ ਸਾਰੀ ਉਮਰ ਹੀ ਇਹ ਕੰਮ ਕਰਦੀਆਂ ਰਹਿਣਗੀਆਂ,
ਹੋ ਸਕਦਾ ਹੈ ਕਿ ਕੋਈ ਟੈਂਪਰੇਰੀ ਪ੍ਰੋਬਲਮ ਆਈ ਤੇ ਉਹਦੇ ਲਈ ਉਹ ਸੰਸਥਾਵਾਂ ਅੱਗੇ ਆ ਗਈਆਂ, ਹੈ ਨਾ, ਕਈ ਐਕਟਰ ਅੱਗੇ ਆ ਗਏ ਉਹ ਸਹਾਇਤਾ ਦੇਣ ਨੂੰ। ਸੋ ਤੇ ਕਈ ਤਾਂ ਦੇਖੋ ਜੈਨੂਅਨਲੀ ਐਨਜੀਓਸ ਕੰਮ ਕਰ ਰਹੀਆਂ ਨੇ, ਨਿਸ਼ਕਾਮ ਸੇਵਾ ਕਰ ਰਹੀਆਂ ਨੇ, ਨਿਸਵਾਰਥ ਹੋ ਕੇ ਕੰਮ ਕਰ ਰਹੀਆਂ ਨੇ। ਕਈ ਇਸ ਤਰ੍ਹਾਂ ਦੀਆਂ ਹੀ ਹੈ ਕਿ ਆਪਣੇ ਗੁਰੂਆਂ ਦੀ ਜਿਹੜੀਆਂ ਟ੍ਰੇਨਿੰਗ ਹੈ, ਉਹਨਾਂ ਦੀਆਂ ਜਿਹੜੇ ਮਾਡਲ ਨੇ ਜਾਂ ਉਹ ਕਹਿ ਲਓ ਕਿ ਤੁਸੀਂ ਉਹਨਾਂ ਦੀਆਂ ਸਿੱਖਿਆਵਾਂ ਨੇ ਕਿ ਅਸੀਂ ਦਸਵੰਧ ਕੱਢਣਾ ਹੀ ਕੱਢਣਾ ਹੈ, ਕਿ ਉਸੇ ਭਾਵਨਾਤਮਕ ਤੌਰ ਤੇ ਇਮੋਸ਼ਨਲ ਹੋ ਕੇ ਉਹਨਾਂ ਦੀ ਸਹਾਇਤਾ ਕਰ ਰਹੀਆਂ ਨੇ। ਲੇਕਿਨ ਆਪਾਂ ਇੱਥੇ ਪੂਰੀ ਤਰ੍ਹਾਂ ਡਿਪੈਂਡ ਨਹੀਂ ਕਰ ਸਕਦੇ। ਕਈ ਇਹੋ ਜਿਹੀਆਂ ਵੀ ਹੈਗੀਆਂ ਨੇ ਕਿ ਉਹ ਇਹਦੇ ਚੋਂ ਵੀ ਮੁਨਾਫਾ ਕੱਢਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਨਾਮ ਕੱਟਣ ਦੀ ਕੋਸ਼ਿਸ਼ ਕਰਦੀਆਂ। ਤੇ ਬੜੀ ਪੇਚੀਦਾ ਜਿਹੀ ਸਮੱਸਿਆ ਹੈ ਤੇ ਇਹਦਾ ਸੀਰੀਅਸਲੀ ਹੱਲ ਲੱਭਣ ਦੀ ਜ਼ਰੂਰਤ ਹੈ। ਠੀਕ ਹੈ ਜੀ, ਕਿਸਾਨੀ ਅੰਦੋਲਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਹੁਣ ਕਿਸਾਨੀ ਅੰਦੋਲਨ ਨੂੰ ਬੂਰ ਪਵੇਗਾ, ਕਿਉਂਕਿ 6 ਮਹੀਨੇ ਦਾ ਸਮਾਂ ਹੋ ਚੁੱਕਿਆ, ਕਾਫੀ ਲੰਬਾ ਸਮਾਂ, ਇਹ ਸਰਦੀਆਂ ਗਰਮੀਆਂ ਸਭ ਦੇਖ ਲਿਆ ਕਿਸਾਨਾਂ ਨੇ, ਇਸ ਦੇ ਬਾਵਜੂਦ ਵੀ ਰੋਸ ਕਰਨ ਦੇ ਨਾਲ ਨਾਲ ਸਰਕਾਰ ਤੇ ਜ਼ਿਆਦਾ ਕੋਈ ਫਰਕ ਨਹੀਂ ਪੈ ਰਿਹਾ, ਇਸ ਦੇ ਬਾਵਜੂਦ ਤੁਸੀਂ ਸੋਚਦੇ ਹੋ ਕਿ ਕਿਸਾਨੀ ਅੰਦੋਲਨ ਨੂੰ ਬੂਰ ਪਵੇਗਾ? ਦੇਖੋ ਜੇ ਤਾਂ ਅਸੀਂ ਕਹੀਏ ਕਿ ਡੈਮੋਕ੍ਰੈਟਿਕ ਸੈਟਅਪ ਹੈ ਸਾਡਾ, ਹੈ ਨਾ, ਅਸੀਂ ਇਹ ਦੁਨੀਆਂ ਚ ਮੰਨਿਆ ਜਾਂਦਾ ਹੈ ਕਿ ਭਾਰਤ ਦੇ ਵਿੱਚ ਜਿਹੜਾ ਡੈਮੋਕ੍ਰੈਟਿਕ ਸਿਸਟਮ ਹੈ ਇਹ ਬਹੁਤ ਵਧੀਆ ਹੈ। ਲੇਕਿਨ ਹੁਣ ਆਹ ਵਾਲਾ ਜਿਹੜਾ ਫੇਜ਼ ਚੱਲ ਰਿਹਾ ਹੈ ਇਸ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਡੈਮੋਕ੍ਰੇਸੀ ਦੇ ਨਾਂ ਦੀ ਕੋਈ ਚੀਜ਼ ਹੈ ਨਹੀਂ ਇੱਥੇ। ਨਾਮ ਤਾਂ ਭਾਵੇਂ ਨਾ ਲਓ ਪਰ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਨਾ ਇਹ ਡਿਕਟੇਟਰਸ਼ਿਪ ਵਾਲਾ ਚੱਲ ਰਿਹਾ ਕਿ ਜੇ ਤੁਸੀਂ ਕਿਸੇ ਵੀ ਗੱਲ ਦਾ ਵਿਰੋਧ ਕਰੋਗੇ ਤਾਂ ਤੁਹਾਨੂੰ ਅਰੈਸਟ ਕਰ ਲਿਆ ਜਾਊਗਾ, ਤੁਹਾਡੀ ਜ਼ਬਾਨ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹੋ ਜਿਹੇ ਸਾਡੇ ਕੋਲ ਕਈ ਹੋਰ ਮੁੱਦਿਆਂ ਦੇ ਵੀ ਮਸਲੇ ਸਾਡੇ ਕੋਲ, ਸਾਨੂੰ ਸਾਰੀਆਂ ਐਗਜ਼ਾਮਪਲਸ ਦਾ ਪਤਾ ਹੈ ਨਾ, ਕਈ ਹੋਰ ਇਸ਼ੂ ਆਏ, ਚਾਹੇ ਸ਼ਾਹੀਨ ਬਾਗ ਦਾ ਆਇਆ ਸੀਗਾ, JNU ਦਾ ਮਸਲਾ ਆਇਆ, ਵਿਦਿਆਰਥੀਆਂ ਨੂੰ ਕਿਵੇਂ ਦਬਾਇਆ ਗਿਆ, ਉੱਥੇ ਡਿੱਬੀਆਂ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ, ਉਹ ਸਾਰੇ ਆਪਾਂ ਨੂੰ ਪਤਾ ਹੈ ਕਿ ਜਿਹੜੀ ਕੇਂਦਰ ਸਰਕਾਰ ਦੇ ਵਿਰੁੱਧ ਆਵਾਜ਼ ਉਠਾਉਣ ਦਾ ਮਤਲਬ ਹੈ ਕਿ ਤੁਸੀਂ ਦੇਸ਼ ਧਰੋਹੀ ਹੋ। ਇਹ ਕੋਈ ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕਿ ਇਹ ਤੁਹਾਡੀ ਸਰਕਾਰ ਹੈ ਤੇ ਤੁਹਾਡੇ ਦੁਆਰਾ ਬਣਾਈ ਹੋਈ ਹੈ, ਇੱਥੇ ਇਹ ਹੈ ਕਿ ਤੁਹਾਡੇ ਦੁਆਰਾ ਤਾਂ ਬਣਾਈ ਹੋਈ ਹੈ ਪਰ ਤੁਹਾਡੀ ਨਹੀਂ ਹੈ ਉਹ ਸਰਕਾਰ, ਹੈ ਨਾ। ਤੁਸੀਂ ਸਰਕਾਰ ਨੂੰ ਪੁਆਇੰਟ ਆਊਟ ਕਰਕੇ ਨਹੀਂ ਕਹਿ ਸਕਦੇ ਕਿ ਤੁਸੀਂ ਇੱਥੇ ਗਲਤ ਹੋ ਇੱਥੇ ਠੀਕ ਹੋ। ਹੁਣ ਇਹ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈ ਇਹਨਾਂ ਨੇ ਜੇ ਆਪਣੀਆਂ ਮੰਗਾਂ ਰੱਖੀਆਂ ਨੇ ਕਿ ਇਹ ਸਾਡੇ ਵਿਰੁੱਧ ਜਾਂਦਾ ਹੈ, ਨਾਲੇ ਇਹ ਕਹਿੰਦੇ ਨੇ ਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ ਹੈ ਉਹ ਤੁਸੀਂ ਸਾਡੇ ਤੇ ਥੋਪ ਕਿਉਂ ਰਹੇ ਹੋ, ਅਸੀਂ ਸੁਧਾਰ ਨਹੀਂ ਮੰਗੇ ਤੇ ਤੁਸੀਂ ਆਪਣੇ ਆਪ ਹੀ ਸੁਧਾਰ ਕਰੀ ਜਾਂਦੇ ਹੋ, ਹੈ ਨਾ। ਤੇ ਉਹ ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ ਹੈ ਉਹ ਤੁਸੀਂ ਸਾਨੂੰ ਐਵੇਂ ਪਰੋਸ ਕੇ ਦੇ ਰਹੇ ਹੋ, ਉਹਦਾ ਕੋਈ ਮਤਲਬ ਨਹੀਂ ਬਣਦਾ, ਹੈ ਨਾ। ਤੋ ਇਸ ਕਰਕੇ ਅੰਦੋਲਨ ਕਰ ਰਹੇ ਨੇ। ਤੋ ਅੰਦੋਲਨ ਕੀ ਹੈ ਕਿ ਸਿੰਪਲ ਇੱਕ ਗੱਲ ਹੈ ਕਿ ਇਹ ਤੁਸੀਂ ਤਿੰਨੋ ਜਿਹੜੇ ਰੂਲ ਪਾਸ ਕੀਤੇ ਨੇ ਖੇਤੀ ਕਾਨੂੰਨ ਉਹਨਾਂ ਨੂੰ ਵਾਪਸ ਲੈ ਲਓ, ਫਿਰ ਅਸੀਂ ਠੀਕ ਆ, ਅਸੀਂ ਸੈਟਿਸਫਾਈ ਹੋ ਜਾਵਾਂਗੇ। ਦੂਸਰੇ ਪਾਸੇ ਇਹ ਕੇਂਦਰ ਸਰਕਾਰ ਅੜੀ ਹੋਈ ਹੈ ਕਿ ਨਹੀਂ ਵਾਪਸ ਤਾਂ ਨਹੀਂ ਹੋਣਗੇ, ਇਹਦੇ ਵਿੱਚ ਸੁਧਾਰ ਹੋ ਸਕਦੇ ਨੇ। ਜੇ ਉਹ ਕਹਿੰਦੇ ਨੇ ਕਿ ਸੁਧਾਰ ਹੋ ਸਕਦੇ ਨੇ ਤਾਂ ਇਹਦਾ ਮਤਲਬ ਕਿ ਕਾਨੂੰਨ ਗਲਤ ਨੇ। ਸੁਧਾਰ ਉਸੇ ਚੀਜ਼ ਦੇ ਵਿੱਚ ਕੀਤਾ ਜਾਂਦਾ ਜਿਹੜੀ ਚੀਜ਼ ਗਲਤ ਹੋਈ, ਹੈ ਨਾ। ਤੇ ਜੇ ਉਹ ਚੀਜ਼ ਠੀਕ ਹੈ ਤੇ ਫਿਰ ਤੁਸੀਂ ਉਹ ਸੁਧਾਰ ਕੀ ਕਰਨਾ ਹੈ, ਹੈ ਨਾ। ਸੋ ਇਸ ਵੇਲੇ ਹੁਣ ਥੋੜੇ ਜਿਹੇ ਕਿਸਾਨ ਵੀ ਹੁਣ 6 ਮਹੀਨੇ ਹੋ ਗਏ ਨੇ, ਕਈ ਪਾਸਿਓਂ ਅਪੀਲ ਆ ਰਹੀਆਂ ਨੇ, ਕਈ ਬੁੱਧੀਜੀਵੀਆਂ ਨੇ, ਕਈ ਚਿੰਤਕਾਂ ਨੇ, ਕਈ ਜਿਹੜੇ ਇਹਨਾਂ ਦੇ ਵਿੱਚ ਕੋਈ ਕੰਸਰਨ ਫੀਲ ਕਰਦੇ ਨੇ, ਉਹਨਾਂ ਨੇ ਅਪੀਲ ਕੀਤੀ ਹੈ ਸਰਕਾਰ ਨੂੰ, ਅਲੱਗ ਤੌਰ ਤੇ ਅਪੀਲ ਕੀਤੀ ਹੈ। ਕਿਸਾਨਾਂ ਨੂੰ ਵੀ ਸਲਾਹਾਂ ਦੇ ਰਹੇ ਨੇ ਕਿ ਤੁਸੀਂ ਇਹ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋ। ਤੇ ਹੁਣ ਅੱਜ ਇਹ ਜਿਹੜੇ ਕਿਸਾਨ ਲੀਡਰ ਨੇ ਉਹ ਕਹਿੰਦੇ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਤੁਸੀਂ ਕਿਸੇ ਪਲੇਟਫਾਰਮ ਤੇ ਤਾਂ ਆਓ ਨਾ ਗੱਲਬਾਤ ਕਰਨ ਵਾਸਤੇ। ਉਹ ਕਹਿੰਦੇ ਵੀ ਨਹੀਂ, ਅਸੀਂ ਗੱਲ ਉਹਨਾਂ ਨੇ ਗੱਲਬਾਤ ਵੀ ਨਹੀਂ ਕਰਨੀ, ਤੇ ਇਹ ਕਿਸਾਨ ਜਿਹੜੇ ਨੇ ਗੱਲਬਾਤ ਕਰਨ ਨੂੰ ਤਿਆਰ ਨੇ ਤੇ ਤੁਸੀਂ ਆਣ ਕੇ ਸਾਨੂੰ ਕੀ ਕਰਨਾ ਚਾਹੁੰਦੇ ਹੋ, ਹੈ ਨਾ। ਇਹ ਨਹੀਂ ਹੈ ਕਿ ਪੋਸਟਪੋਨ ਕਰ ਦੋ, ਪੋਸਟਪੋਨ ਦਾ ਮਤਲਬ ਇਹ ਹੈ ਕਿ ਅੱਜ ਤੁਸੀਂ 1.5 ਸਾਲ ਲਈ 2 ਸਾਲ ਲਈ ਕਰ ਦੋਗੇ ਫਿਰ ਸਾਨੂੰ ਅੰਦੋਲਨ ਤੇ ਬਿਠਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਨਹੀਂ ਹੋਏਗਾ। ਸੋ ਇਹ ਜਲਦੀ ਜਲਦੀ ਬੂਰ ਪੈਂਦਾ ਤੇ ਨਹੀਂ ਦਿਖਾਈ ਦਿੰਦਾ, ਪਰ ਕਿਉਂਕਿ ਅੜੀਅਲ ਵਤੀਰੇ ਦੇ ਨਾਲ ਕੁਛ ਨਹੀਂ ਹੁੰਦਾ, ਜਿੰਨੀਆਂ ਵੀ ਗੱਲਾਂ ਕੋਈ ਸਮੱਸਿਆ ਦੀ ਹੱਲ ਹੁੰਦੀ ਹੈ ਉਹ ਗੱਲਾਂ ਬਾਤਾਂ ਦੇ ਨਾਲ ਨਿਕਲ ਜਾਂਦਾ ਹੁੰਦਾ। ਲੇਕਿਨ ਜੇ ਕੋਈ ਗੱਲਬਾਤ ਕਰਨ ਨੂੰ ਦੋਵੇਂ ਧਿਰਾਂ ਜਿਹੜੀਆਂ ਇਨਵੋਲਵ ਹੁੰਦੀਆਂ ਦੋਵੇਂ ਧਿਰਾਂ ਜੇ ਇੰਟਰਸਟਡ ਹੋਣ ਤਾਂ। ਜੀ ਬਿਲਕੁਲ,
ਕਿਸਾਨਾਂ ਨੇ ਤਾਂ ਸਾਫ਼ ਤੌਰ ਤੇ ਹੀ ਕਹਿ ਦਿੱਤਾ ਹੈ ਕਿ ਉਹ ਇੱਥੋਂ ਉੱਠ ਕੇ ਨਹੀਂ ਜਾਣਗੇ ਜਦੋਂ ਤੱਕ ਇਹ ਤਿੰਨੋਂ ਖੇਤੀ ਕਾਨੂੰਨ ਰੱਦ ਨਹੀਂ ਹੋ ਜਾਂਦੇ। ਅੱਜ ਵੀ ਕੁਝ ਕਿਸਾਨ ਵੀਰਾਂ ਦੇ ਨਾਲ ਮੇਰੀ ਗੱਲਬਾਤ ਹੋਈ ਤਾਂ ਅੱਜ ਵੀ ਉਹਨਾਂ ਦੇ ਹੌਸਲੇ ਉਨੇ ਹੀ ਬੁਲੰਦ ਸਨ, ਉਹੀ ਆਵਾਜ਼ ਸੀ, ਉਹੀ ਜੋਸ਼ ਸੀ, ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਅਸੀਂ ਵਾਪਸ ਨਹੀਂ ਜਾਣ ਵਾਲੇ ਕਿਸੇ ਵੀ ਹਾਲ ਦੇ ਵਿੱਚ ਨਹੀਂ। ਤੁਸੀਂ ਜਾਣ ਤੋਂ ਪਹਿਲਾਂ ਇੱਕ ਆਖਰੀ ਸੰਦੇਸ਼ ਉਹਨਾਂ ਕਿਸਾਨ ਬੀਬੀਆਂ ਨੂੰ ਕੀ ਦੇਣਾ ਚਾਹੋਗੇ, ਕਿਸਾਨ ਪਰਿਵਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਨ੍ਹਾਂ ਦੇ ਪਰਿਵਾਰਿਕ ਜੀ ਹੁਣ ਇਸ ਦੁਨੀਆਂ ਦੇ ਵਿੱਚ ਨਹੀਂ ਰਹੇ, ਤੇ ਦੂਸਰਾ ਜੋ ਕਿਸਾਨ ਬੀਬੀਆਂ ਹੁਣ ਵੀ ਜਾ ਕੇ ਕਿਸਾਨ ਅੰਦੋਲਨ ਦੇ ਵਿੱਚ ਬੈਠੀਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਦੇਖੋ, ਜਿਹੜੇ ਕਿਸਾਨ ਬੀਬੀਆਂ ਜਾਂ ਕਿਸਾਨ ਵੀਰ ਇਸ ਵੇਲੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਉੱਥੇ ਬੈਠੇ ਨੇ, ਕਾਜ਼ ਤਾਂ ਦੇਖੋ ਉਹਨਾਂ ਦਾ ਜੈਨੂਇਨ ਹੈ, ਤੇ ਉਹ ਹੁਣ ਇਸ ਵੇਲੇ ਇਹਨਾਂ ਨੇ ਨਾਅਰਾ ਦਿੱਤਾ ਕਿ ਲੜਾਂਗੇ ਤੇ ਜਾਂ ਮਰਾਂਗੇ, ਜਾਵਾਂਗੇ ਅਸੀਂ ਜਿੱਤ ਕੇ ਜਾਵਾਂਗੇ। ਭਾਵੇਂ ਇਹਨੂੰ ਜਿੱਤ ਕੇ ਦਾ ਵਰਡ ਜੇ ਨਹੀਂ ਤੁਸੀਂ ਯੂਜ਼ ਕਰਨਾ ਹੈ ਨਾ, ਤਾਂ ਕਹਿ ਸਕਦੇ ਹੋ ਕਿ ਅਸੀਂ ਇਹ ਤਾਂ ਸਾਡੀ ਸਿੰਪਲ ਜਿਹੀ ਡਿਮਾਂਡ ਹੈ ਕਿ ਤੁਸੀਂ ਇਹ ਖੇਤੀ ਕਾਨੂੰਨ ਵਾਪਸ ਲੈ ਲਓ, ਅਸੀਂ ਚਲੇ ਜਾਵਾਂਗੇ, ਹੈ ਨਾ। ਲੇਕਿਨ ਇਹ ਕਹਿਣਾ ਕਿ ਜਿਵੇਂ ਪਿੱਛੇ ਜੇ ਇੱਕ ਵਾਰੀ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਕਿਉਂਕਿ ਬਿਮਾਰੀ ਵੱਧ ਰਹੀ ਹੈ, ਸਰਦੀ ਬੜੀ ਵੱਧ ਰਹੀ ਹੈ, ਇਹ ਬਜ਼ੁਰਗ ਬੀਬੀਆਂ ਤੇ ਬੱਚੇ ਵਾਪਸ ਚਲੇ ਜਾਓ, ਹੈ ਨਾ, ਇਹ ਜਿਹੜਾ ਬਿਆਨ ਹੈ ਇਹ ਜੈਂਡਰ ਵਾਈਸ ਦਿਖਾਉਂਦਾ ਹੈ ਨਾ ਕਿ ਬੀਬੀਆਂ ਜਿਵੇਂ ਕਿ ਬੀਬੀਆਂ ਮੁਕਾਬਲਾ ਨਹੀਂ ਕਰ ਸਕਦੀਆਂ, ਸਿਰਫ ਇਕੱਲੇ ਕਿਸਾਨ ਵੀਰ ਹੀ ਇੱਥੇ ਬੈਠਣਗੇ, ਹੈ ਨਾ। ਸੋ ਇਹ ਇਸ ਵੇਲੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਸਿਹਤ ਦਾ ਵੀ ਇਹ ਖਿਆਲ ਰੱਖਣ, ਆਪਣੇ ਘਰ ਦਾ ਵੀ ਖਿਆਲ ਰੱਖਣ, ਲੇਕਿਨ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਰੇ ਦੇ ਸਾਰੇ ਜੀ ਉੱਥੇ ਜਾ ਕੇ ਤੇ ਤੁਸੀਂ ਧਰਨੇ ਦੀ ਥਾਂ ਤੇ ਬੈਠ ਜਾਓ। ਇਸ ਤਰ੍ਹਾਂ ਤੁਸੀਂ ਨਾ ਤਾਂ ਉਧਰਲੇ ਪਾਸੇ ਸ਼ਮੂਲੀਅਤ ਕਰ ਸਕਦੇ ਹੋ ਤੇ ਨਾ ਹੀ ਆਪਣਾ ਘਰ ਬਾਰ ਸੰਭਾਲ ਸਕਦੇ ਹੋ, ਕਿਉਂਕਿ ਅਸੀਂ ਘਰ ਸਾਡੀ ਜਿਹੜੀ ਪਹਿਲੀ ਡਿਊਟੀ ਹੈ ਇੱਕ ਵਾਈਡਰ ਪਰਸਪੈਕਟਿਵ ਦੇ ਵਿੱਚ ਤਾਂ ਹੈ ਕਿ ਅਸੀਂ ਇੱਕ ਕਾਜ਼ ਵਾਸਤੇ ਖੜੇ ਹਾਂ, ਲੇਕਿਨ ਪਹਿਲਾਂ ਆਪਣਾ ਜਿਹੜਾ ਇੰਡੀਵਿਜੁਅਲ ਇੰਟਰਸਟ ਹੁੰਦਾ ਹੈ ਉਸ ਨੂੰ ਵੀ ਪ੍ਰੋਟੈਕਟ ਕਰਦੇ ਹੋਏ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਜਿਵੇਂ ਘਰ ਦੀ ਇੱਕ ਸਵਾਣੀ ਨੂੰ ਕਿਹਾ ਜਾਂਦਾ ਵੀ ਜੇ ਤੇਰੀ ਸਿਹਤ ਠੀਕ ਹੋਊਗੀ ਤਾਂ ਹੀ ਤੂੰ ਆਪਣੇ ਪਰਿਵਾਰ ਦੀ ਸਿਹਤ ਨੂੰ ਸੰਭਾਲ ਸਕੇਂਗੀ, ਹੈ ਨਾ। ਇਸੇ ਤਰ੍ਹਾਂ ਹੀ ਜੇ ਉੱਥੇ ਕਿਸਾਨ ਵੀਰ ਬੈਠੇ ਨੇ ਜਾਂ ਕਿਸਾਨ ਬੀਬੀਆਂ ਬੈਠੀਆਂ, ਉਹਨਾਂ ਨੂੰ ਉਸ ਆਪਣੇ ਘਰ ਦਾ ਵੀ ਉਵੇਂ ਹੀ ਪ੍ਰਬੰਧ ਕਰਕੇ ਤੇ ਫਿਰ ਅੱਗੇ ਜਾਣਾ ਚਾਹੀਦਾ। ਇਹ ਨਹੀਂ ਹੈ ਵੀ ਤੁਸੀਂ ਆਪਣੀਆਂ ਜਾਨਾਂ ਵੀ ਗਵਾਈ ਜਾਓ ਤੇ ਉਹ ਜਾਨਾਂ ਅੰਜਾਈ ਗਵਾਈ ਜਾਓ। ਇਹਦੇ ਲਈ ਥੋੜਾ ਜਿਹਾ ਸਾਨੂੰ ਸੋਚਣਾ ਪਏਗਾ ਕਿ ਜਿਹੜੇ ਬਜ਼ੁਰਗ ਪਿੱਛੇ ਰਹਿ ਗਏ ਉਹਨਾਂ ਨੂੰ ਹੋ ਸਕਦਾ ਹੈ ਕਿ ਕੰਟੀਨਿਊਸਲੀ ਉਹਨਾਂ ਦੀ ਦੇਖਭਾਲ ਦੀ ਜ਼ਰੂਰਤ ਹੈ, ਦਵਾ ਦਾਰੂ ਦੀ ਜ਼ਰੂਰਤ ਹੈ, ਹੈ ਨਾ, ਤਾਂ ਉਹਨਾਂ ਨੂੰ ਪਿੱਛੇ ਕੌਣ ਸਾਂਭੇਗਾ? ਇਸ ਲਈ ਜਿਹੜੀ ਕੁਰਬਾਨੀ ਦੇਣੀ ਉਹ ਅਸੀਂ ਫਜ਼ੂਲ ਚ ਕੁਰਬਾਨੀ ਨਹੀਂ ਦੇਣੀ ਹੈ, ਇਹ ਚ ਸੋਚ ਸਮਝ ਕੇ ਸਾਨੂੰ ਕੋਈ ਨਾ ਕੋਈ ਜਿਹੜੀ ਹੈ ਸਟ੍ਰੈਟਜੀ ਬਣਾਉਣੀ ਪਏਗੀ। ਇੱਕ ਮੈਂ ਲਾਸਟ ਕਹੂੰਗੀ ਕਿ ਨਾ ਤਾਂ ਅਸੀਂ 100% ਸਰਕਾਰ ਤੇ ਡਿਪੈਂਡ ਕਰ ਸਕਦੇ ਹਾਂ, ਸਿਰਫ ਉਹਨਾਂ ਨੂੰ ਸਰਕਾਰ ਨੂੰ ਰਿਕੁਐਸਟ ਕੀਤੀ ਜਾ ਸਕਦੀ ਹੈ, ਚਾਹੇ ਉਹ ਲੋਕਲ ਹੈ ਚਾਹੇ ਕੇਂਦਰ ਹੈ। ਦੂਜਾ ਇਹ ਹੈ ਕਿ ਅਸੀਂ NGO ਤੋਂ ਜੇ ਸਹਾਇਤਾ ਲੈਣੀ ਹੈ ਤਾਂ ਉਹ ਵੀ ਅਸੀਂ ਪਰਮਾਨੈਂਟ ਸਹਾਇਤਾ ਨਹੀਂ ਲੈ ਸਕਦੇ। ਉਹ ਠੀਕ ਹੈ, ਉਹ ਪਰਿਵਾਰ ਅਡੋਪਟ ਕਰ ਲੈਣਗੇ, ਬੱਚੇ ਅਡੋਪਟ ਕਰ ਲੈਣਗੇ, ਜਾਂ ਸਾਨੂੰ ਘਰ ਬਣਾ ਕੇ ਦੇ ਦੇਣਗੇ, ਵਨ ਟਾਈਮ ਹੈਲਪ ਦੇ ਦੇਣਗੇ, ਹੈ ਨਾ, ਕੰਟੀਨਿਊਸਲੀ ਰਾਬਤਾ ਵੀ ਰੱਖ ਸਕਦੇ ਨੇ, ਲੇਕਿਨ ਅਸੀਂ ਉਹ ਤੇ ਡਿਪੈਂਡ ਨਹੀਂ ਕਰ ਸਕਦੇ। ਹੁਣ ਇਸ ਵੇਲੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਨਾ, ਮੈਂ ਇਹ ਓਪਨਲੀ ਤੁਹਾਨੂੰ ਮੈਸੇਜ ਇਸ ਪਲੇਟਫਾਰਮ ਤੇ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਅੱਗੇ ਆਉਣਾ ਪਏਗਾ। ਕਿਉਂ? ਕਿਉਂਕਿ ਇਹਨਾਂ ਕਿਸਾਨ ਜਥੇਬੰਦੀਆਂ ਦਾ ਇਹ ਜਿਹੜੇ ਕਿਸਾਨ ਨੇ ਤੇ ਕਿਸਾਨ ਪਰਿਵਾਰ ਨੇ ਤੇ ਉਹਨਾਂ ਕਿਸਾਨਾਂ ਦੇ ਪਿੰਡ ਨੇ ਉਹਨਾਂ ਨਾਲ ਸਿੱਧਾ ਰਾਬਤਾ ਹੈ। ਉਹਨਾਂ ਨੂੰ ਉਹਨਾਂ ਦੀ ਹਾਲਤ ਦਾ, ਮੈਂਟਲ, ਫਿਜ਼ੀਕਲ, ਸਾਈਕੋਲੋਜੀਕਲ ਤੇ ਫਾਈਨੈਂਸ਼ੀਅਲ ਸਾਰੀ ਹਾਲਤ ਦਾ ਉਹਨਾਂ ਨੂੰ ਪਤਾ ਹੈ। ਤੇ ਜੇਕਰ ਇਹ ਕਿਸਾਨਾਂ ਦਾ ਫੰਡ ਬਣਾਉਣ ਕਿ ਜਿਹੜੇ ਸਾਡੇ ਜਾਨਾਂ ਗਵਾਉਂਦੇ ਨੇ ਵੀਰ ਜਾਂ ਭੈਣਾਂ, ਉਹਨਾਂ ਦੀ ਕਿਵੇਂ ਅਸੀਂ ਸਹਾਇਤਾ ਕਰ ਸਕਦੇ ਹਾਂ? ਇਹ ਬਾਹਰੋਂ ਸਹਾਇਤਾ ਮੰਗਣੀ ਉਹ ਨਹੀਂ ਠੀਕ ਹੋਏਗੀ ਜਿੰਨਾ ਚਿਰ ਕੇ ਆਪ ਕੋਈ ਜਥੇਬੰਦੀ, ਕਿਉਂਕਿ ਇਹਨਾਂ ਕੋਲ ਫੰਡ ਹੁੰਦੇ ਨੇ ਜਾਂ ਇਹ ਫੰਡ ਜਨਰੇਟ ਕਰ ਸਕਦੇ ਨੇ ਜਾਂ ਇਹ ਫੰਡ ਇਨਵਾਈਟ ਵੀ ਕਰ ਸਕਦੇ ਨੇ, ਕਿ ਫੰਡ ਇਕੱਠੇ ਕਰਨਾ ਔਖਾ ਨਹੀਂ ਹੈ, ਹੈ ਨਾ। ਇਹ ਜਿਹੜਾ ਜੈਨੂਇਨ ਕਾਜ਼ ਹੁੰਦਾ ਉਸਦੇ ਵਾਸਤੇ ਲੋਕੀ ਸਹਾਇਤਾ ਦੇਣ ਨੂੰ ਤਿਆਰ ਹੁੰਦੇ ਨੇ, ਲੇਕਿਨ ਇਸ ਕੰਮ ਦੇ ਲਈ ਵੀ ਇਸ ਇਸ਼ੂ ਨੂੰ ਵੀ ਜਥੇਬੰਦੀਆਂ ਨੂੰ ਇਸ਼ੂ ਲੈਣਾ ਚਾਹੀਦਾ ਕਿ ਜਿਹੜੇ ਕਿਸਾਨ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਇਸ ਤਰ੍ਹਾਂ ਦੀ ਹਾਲਤ ਵਿੱਚ ਜਾਂਦੇ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸਾਂਭ ਸੰਭਾਲ ਸਕਦੇ ਹਾਂ, ਜਥੇਬੰਦੀਆਂ ਨੂੰ ਵੀ ਅੱਗੇ ਆਉਣਾ ਪਏਗਾ।